चल रहा वो अच्छा एरा उस्मान दो मोर हरी अच्छा एरा उस्मान इरा व्लॉग बोल लंबा हो गया एकदा तोड़ी चवलियां मारना रहना तू जारी गल है चावल वाला थे ना तो पता चावल हो ही जाना ना उम्मीद करना जी सारे दोस्त अखबार फजल करम ठीक ठाक हो सो खैर वफियत नाल हो सो अपनी जी जिंदगी है वो ऐसे अंदाज नाल गुजारने पे हो सो माशाल्लाह जनाब अज दिन इंतहाई खूबसूरत ते रोज सवेरे सवेरे को नहीं जागन होना यह लाड़ी कोई नहीं तो ना ही मजाक है सो अज मैं जागया जनाब आलमोस्ट टाइम होना पिया जनाब वाला 10 बजे ना जागया फजर टाइम से लेकिन उस बाद सेना रहा मतलब क्या खा इसकी जी मतलब जागना रहा मतलब सेना रहा फिर जागी तो मतलब फिर बेड च अरे कहना क्या चाहते हो कभी आहो इसकी मतलब वो सारा कुछ समझी तक गया बाकी है कि जनाब वाला त्यार शहर हो गया काला जोड़ा पास साड़ी फरमाइश थे कोट शोट कोई नहीं आज मैं जर्सी ला जर्सी क्योंकि कोट जरा सर्दी सर्दी को नहीं डगना लेकिन ये जी जर्सी है ना सर्दी सर्दी डकी होनी है अज मैं कोशिश तो की तेज़ बोलने नहीं लेकिन मैं लगना बहुत तेज़ बोलें असली सीन राति भैनों का प्राउड निछा ते जकाम जिसना कोई शुमार नहीं पता ही है चलना सी लगा वा कि मैं राति पूरी नक मला रहा था लेकिन अलहमदुल्ला राति कावा पीता थोड़ा सवेरे उठा तो ठीक था सो मैं हाँ पता लगना चाहना बंदा ठीक है बाकी है कि बाहर चक्कर मारा ना मारा मैं चक्कर मारी गिने जनाब बाहर चक्कर मारने तकड़े सुने का स्टोरी है माशाल्लाह अज तुम बड़ी प्यारी है मैं और कुछ गल नहीं कोई गरंटी ना देना लेकिन तुम इंतहाई खूबसूरत है माशाल्लाह सुभान अल्लाह ते यह कनक जड़ियाँ पता नहीं माड़ी नज़र ही ना लगी जाए ना कि इन्हें मैं मी चला होया आखन तू रोज़ ही दसना रहना तुम्हारी नज़र लगी है बाल कनक बड़ी सोहनिया बाकी माशाल्लाह इंतहाई खूबसूरत सारा कुछ नीचे जुड़ने मैं फिरने तुरने थोड़ी देर असल जो बेसिकली मिशन है ना वो अज बहुत बिजी दे गुजरने वाला सुबह सुबह तो मैं जागी आया इतनी अर्ली मॉर्निंग नहीं लेकिन ठीक है सर्दियों ने दोबारा ना इसकी सुबह आ ही सकने इतने जनाब एक करना कि डडयाल चलना एक फतेह लानी है तो नाल जनाब माया कोई गेस्ट एक्सपेक्टेड है पिंडी इस्लामाबाद रूँ वाया कोटली एसन हूँ क्या पता इशन या नहीं इशन आई एम नॉट श्योर बट एक्सपेक्टेड है बाकी है कि माशाल्लाह कम काज जारी सारी अजय फर्स्ट फ्लोर पर लगे हुए उस बाद बाकी सारा ग्राउंड फ्लोर वाला कम खत्म कर सन सो थोड़ी देर इतना फिरने टुरने तुप लवाने उस बाद जुड़े गड्डी स्टार्ट करने गड्डी स्टार्ट करी तो निकल सन डडयाल दल एक तक इसने बुझी कहने ना पहले इसना बुझना जरूरी सी सो गड्डी शड्डी स्टार्ट कर सो उस बाद निकल सा बाकी मैं इस कुकड़ा की जुड़ी तक हाँ भाई कियाँ वागा देना पो जिसे मैडम रहो कम से कम थोड़ी देर तक क्या सुने माशाल्लाह लगे हुए मठे मठे तेज तेज तुम्हें पता हार्ड एंड कंपनी जिसल अपना कम करनी है उसल और सिर्फ कम ही करना है तो बाकी है कि चलो इन्हें कि मैं तुम सब कम जारी सारी रखो मैं इन्हें कि समझाई ना सकना क्योंकि मैं या उर्दू अछनी है तो या इंग्लिश अछनी है तो या अपनी जबान अछनी है मिगी पछतो नहीं अछनी तो यह ज्यादा समझ पछतो सो मैंने कि गुड इशारा किया उन्हें मैं है गुड हम पता नहीं क्या समझे तो मैं पता नहीं क्या पाया महाराज चलो जुले गड़ी स्टार्ट करने तो निकले फिर बारह का भैन भ्राओ फाइनली जनाब भी गया गड्डी हुई गई स्टार्ट तो बाकी सीन है कि इनका शनका लाई गई तो मैं जनाब कल आई भी एक कल बुझना नाल मैं चलो कल बुझने तो नाल व्लॉग बनाने दोए कम जो नाल नाल हो गया सन बाकी सीन है जनाबे वाला कि कल बुझने सो कल बुझने ते उस तो बाद जनाब निकलने डडयाल आले पासे क्योंकि फतेह लानी है बाकी काफी दोस्त अखबार इंतजार करने लगे हुए ओबियसली उन्होंने की मजीद असा लेट ना करा बाकी अगर जुले थोड़ा जो बारह मोल माशा इंशाल्लाह चेक कराने पहले फोन खत्म करा उस तो बाद जी तो भैन भ्राओ फाइनली जनाब घरों निकली आया कल चल मुकी गई तो चेक करो माशाल्लाह इंतहाई खूबसूरत किस्म का जोड़ा ना मौसम है सो मौसम इंजॉय करने करने चलें डडयाल दोस्त अखबार इंतजार करने पे सो उन्होंने मजीद इंतजार नहीं कराया जाना जनाब सीधे चलें डडयाल डडयाल सा लेकिन रस्ते ब्लॉक पुल ना चेक कराओ तो दरिया ना चेक कराओ किस तरह हो सकना सो चेक कराते हैं आपको ब्लॉक पुल और दरिया दिल थाम के बैठी है क्योंकि आज से पहले आपने ये नज़ारा कई बार देखा हुआ है चेक करो जी माशाल्लाह माशाल्लाह सुभान अल्लाह इस ब्लॉक पुल पर शायद ही कोई बंदा जिसकी यादा वाबस्ता नाम है इस नाल सो बाकी है कि माशाल्लाह मौसम चेक करो तो पानी चेक करो बिल्कुल थोड़ा जा भाई और पास जा रही है खूबसूरत जी किस्म नहीं बाकी है कि मैं मजीद लेट हुई तो बाकी दोस्तों बाप जो ना माड़ा गला घोटी उठ सन सो इस तो पहले कि मिगी मारन बंदा अजकल कुछ आया कोई पता चलिया ना
ਮਿਗੀ ਵੀ ਲਾਜ਼ਮੀ ਹੋਇਆ ਪਹਿਲਾਂ ਤਾਂ ਬਹੁਤ ਬੰਦਾ ਆ ਕੋਣ ਹੈ ਇੱਕ ਵਾਰ ਫਿਰ ਚੱਕੇ ਕਿਨੋ ਮਿਗੀ ਲਾਜ਼ਮੀ ਹੋਇਆ ਹੈ ਬੰਦਾ ਕੋਣ ਹੈ ਬੰਦਾ ਨਾ ਤੁਸੀਂ ਦੱਸਿਆ ਲੇਕਿਨ ਗੱਡੀ ਚੱਲੀ ਹੈ ਡੀਜ਼ਲ ਹੈ ਪਰ ਸੋ ਇਸ ਲਈ ਮੌਜੂਦ ਹਾਂ ਜਨਾਬ ਫਿਲਿੰਗ ਸਟੇਸ਼ਨ ਪਰ ਆਮ ਬਿਠਾ ਤੇ ਡੀਜ਼ਲ ਬੁਆਇਆ ਇਸ ਲਈ ਡੀਜ਼ਲ ਹੀ ਕੁਝ ਨਹੀਂ ਪੈਣਾ ਜਨਾਬ ਡੀਜ਼ਲ ਬੁਆਇਆ ਡੀਜ਼ਲ ਬੁਆਇਆ ਤੇ ਫਿਰ ਜਿਹਨਾਂ ਦੋਸਤ ਦੇਖਣੇ ਤੇ ਫੋਨਾਂ ਪਰ ਫੋਨ ਕਰਨਾ ਤੇ ਮੀਂਹ ਖਤਰਾ ਕੀ ਕੁਦਰੇ ਕੁੱਟਣ ਨਾ ਪਹਿਣਾ ਤਾਂ ਭਰਾ ਇੱਥੋਂ ਇੱਕ ਰੋਡ ਜਾਣੀ ਹੈ ਸਿੱਧੀ ਡਡਿਆਲ ਤੇ ਇੱਕ ਰੋਡ ਜਾਣੀ ਹੈ ਬਾਈਪਾਸ ਪਰ ਸੋ ਅਸਾਂ ਪੈਣਾ ਬਾਈਪਾਸ ਹੈ ਪਰ ਤੇ ਇੱਥੋਂ ਸਿੱਧਾ ਚੱਲਣਾ ਜਨਾਬ ਹੈ ਵਾਲਾ ਸੰਡਲ ਸੰਡਲ ਜੁਲੀ ਨਾ ਤਾਂ ਉੱਥੇ ਸਾਡੇ ਦੋਸਤ ਦੇਖਣੇ ਲੱਗੇ ਹੋਏ ਤਾਂ ਉੱਥੇ ਜੁਲੀ ਤਾਂ ਉਹਨਾਂ ਕੇ ਮਿਲਦਾ ਇਹ ਬਾਈਪਾਸ ਹੈ ਤਾਂ ਇਸ ਫਿਰ ਪੈਣਿਆ ਤਾਂ ਜੁਲਣਾ ਸੰਡਲ ਸੋ ਇਹ ਹੈ ਜਨਾਬ ਬਾਈਪਾਸ ਰੋਡ ਬਿਸਮਿਲ੍ਲਾ ਰਹਿਮਾਨ ਰਹੀਮ ਸਿੱਧੇ ਚੱਲਣਾ ਹੁਣ ਸੰਡਲ ਸੰਡਲ ਦੇ ਦੋਸਤ ਆ ਕੇ ਮਿਲਣਾ ਫਾਈਨਲੀ ਪਿੰਡ ਦਾ ਭਰਾ ਪਹਿਲਾ ਚੌਕ ਪਹੁੰਚੇ ਹਾਂ ਅਕਬਰ ਚੌਕ ਜਾਂ ਇਸ ਤਰ੍ਹਾਂ ਦਾ ਕੁਝ ਨਾਂ ਹੈ ਬੇਸਿਕਲੀ ਇਸ ਕੀ ਇੱਥੇ ਪਹੁੰਚੇ ਇੱਥੇ ਸਾਡੇ ਦੋਸਤ ਲੱਗੇ ਸੀ ਉਹਨੇ ਮਿਲਣੇ ਆ ਤਾਂ ਤੱਕਣੇ ਔਖਾ ਪਾਉਣਾ ਇਹ ਜਿਹੜਾ ਖਲਤਾ ਅਸੀਂ ਡਿੱਗਣਾ ਸਵੇਰੇ ਨਾ ਹੁਣ ਪਤਾ ਨਹੀਂ ਆਪਣੀ ਵੀਡੀਓ 'ਚ ਕਿਆ ਕਿਆ ਬਾਇਆ ਸੀ ਇਸ ਲੇਕਿਨ ਯਕੀਨ ਕਰੋ ਉਹ ਜਿਹੜੇ ਗੰਦੇ ਗੰਦੇ ਜਿਹਨੇ ਕਮੈਂਟ ਹੋਣੇ ਨਾ ਜਿਸ ਤਰ੍ਹਾਂ ਭੈੜੇ ਭੈੜੇ ਕਮੈਂਟ ਹੋਣੇ ਨੇ ਉਹ ਹੀ ਹੈ ਬੰਦਾ ਕਰਨਾ ਖੋਲ ਖੋਲ ਬਾਰੀ ਖੋਲ ਬਾਰੀ ਖੋਲ ਤੂੰ ਬਾਰੀ ਖੋਲ ਮੈਂ ਜੁਲਿਆ ਸੱਜਣਾ ਖੋਲ ਨਾ ਬਾਰੀ ਖੋਲ ਹੁਣ ਇਸ ਨਹੀਂ ਪਤਾ ਮਾੜੀ ਬਾੜੀ ਇਸ ਨਾਲ ਤਰੁੱਟੀ ਗਈ ਹੈ ਕਿਸ ਤਰ੍ਹਾਂ ਤਰੁੱਟੀ ਗਈ ਹੁਣ ਇਸ ਮੈਂ ਕਿਸ ਤਰ੍ਹਾਂ ਖੋਲਾ ਜਦੋਂ ਇਸ ਦਾ ਮਸਲਾ ਆਉਣਾ ਸੋ ਇਸ ਵਜ੍ਹਾ ਤੁਸੀਂ ਮੈਂ ਆਉਣਾ ਲੱਗਾ ਕਿ ਬਾਰੀ ਖੋਲ ਉਹਨੇ ਸੋਚਣਾ ਲੱਗਾ ਵਾ ਸ਼ਾਇਦ ਮੈਂ ਸਿੱਧਾ ਆਉਣਾ ਲੱਗਾ ਵਾ ਕੋਈ ਅਫਸਰ ਸ਼ੋਅ ਕਰਨਾ ਚਾਹਣਾ ਹੁਣ ਇਸ ਨਹੀਂ ਪਤਾ ਅਸਲੀ ਸਿਰ ਤਲ ਕੇ ਆ ਮਾਰਾ ਚਲੋ ਰਿਕੁਐਸਟ ਕਰਨਾ ਕਿ ਤਕਣਾ ਖੋਲਣਾ ਜਾਂ ਨਹੀਂ ਖੋਲਣਾ ਉਹ ਜਿੰਨੇ ਭੜੇ ਭੜੇ ਕਮੈਂਟ ਹੋਣੇ ਨੇ ਸਾਰਾ ਹੀ ਕਰਨਾ ਸ਼ਕਲ ਵੀ ਤੱਕੀ ਕਿਨੋ ਤੇ ਕਮੈਂਟ ਦੱਸੋ ਤਕਣੇ ਰਹਿਣੇ ਆ ਕਿਆ ਹੋ ਸਕਦਾ ਖੋਲ ਨਾ ਖੋਲ ਖੋਲ ਬਾਰੀ ਖੋਲ ਬਾਰੀ ਖੋਲਣਾ ਇਹਦਾ ਬਾਰੀ ਖੋਲਣਾ ਖੋਲੀ ਜਾਸੀ ਬਸ ਖੁੱਲੀ ਹੈ ਨਹੀਂ ਖੁੱਲੀ ਬਸ ਖਾਲੀ ਅਫਸਰਾਂ ਵਾਲਾ ਪ੍ਰੋਟੋਕੋਲ ਚਾਹੀਦਾ ਸੀ ਬਾਕੀ ਤਾਂ ਕੁਝ ਵੀ ਨਹੀਂ ਦਾਦਾ ਮੈਂ ਬਾਣਾ ਇਹ ਜਾਣਾ ਕਿ ਅਗਰ ਤੂੰ ਸਾਡੀ ਮਾੜੀ ਗੱਡੀ ਨਹੀਂ ਬਾਰੀ ਖੋਲ ਲੈਣਾ ਤਾਂ ਤਾਂ ਗੱਦੇ ਗੰਦੇ ਥੱਲਾ ਜੇ ਤਾਂ ਕਮੈਂਟ ਨਾ ਕਰਿਆ ਕਰ ਲੋਕ ਆਣੇ ਨੇ ਕੈਸਾ ਕੋਈ ਕੈਸਾ ਕੋਈ ਬਹੁਤ ਬੜਾ ਬੰਦਾ ਆਇਆ ਹੋਇਆ ਜਾ ਕਿਹੜਾ ਕਮੈਂਟ ਸਰ ਇਹ ਭੈੜੇ ਭੈੜੇ ਕਮੈਂਟ ਕਰਨਾ ਰਟੇ ਲੈਣ ਪੰਗਾ ਕਿਨੋ ਪੁੱਤਰ ਕਮੈਂਟ ਸੱਚ ਨਹੀਂ ਹੋਣੇ ਰਟੇ ਲੈ ਰਟੇ ਤੂੰ ਕੋਈ ਬੰਦੇ ਖਾਣੇ ਤੂੰ ਰਟੇ ਲੋਕ ਇਤਨੇ ਚੰਗੇ ਨੇ ਤੂੰ ਕਿੱਥੋਂ ਆਈ ਗਏ ਰਟੇ ਮੀ ਤੇ ਲਖਸ਼ਾ ਕੇ ਤੁਹਾਡੇ ਪਰ ਤੂੰ ਅਫਗਾਨੀ ਹੈ ਫਾਥੇ ਲਾਣੇ ਵਾਸਤੇ ਉਸ ਜਗ੍ਹਾ ਪਰ ਪਿਆਦਲ ਜਾਣਾ ਪੈਣਾ ਗੱਡੀ ਖਲਾਈ ਨਾ ਮੋਟਰਸਾਈਕਲ ਉੱਥੇ ਨਹੀਂ ਜਾਣਾ ਮਤਲਬ ਪਹਾੜੀ ਇਲਾਕਾ ਇਹ ਭਾਈ ਹੋਰ ਆਣੇ ਮਾੜੇ ਕੋਲ ਤੁਰਨ ਨਹੀਂ ਹੋਣਾ ਪਿਆਦਲ ਇਸ ਕੀ ਮੈਂ ਹੁਣ ਹਾਲੀ ਪਾਣ ਲਈ ਹੈ ਮੈਂ ਆ ਜੁਲਾਂ ਦੋਸਤਾਂ ਪਿਆਦਲ ਤੇ ਤੂੰ ਉੱਥੇ ਵਿਆਹ ਤਾਂ ਮੈਂ ਜਿਹੜਾ ਨਾ ਇਕੱਲਾ ਲਗਾ ਜਾਸਾਂ ਲੇਕਿਨ ਇਹ ਇਸ ਕੀ ਨਹੀਂ ਪਤਾ ਇਸ ਨਾਲ ਹੋਣੇ ਲੱਗ ਹੈ ਇਸ ਕੀ ਮੈਂ ਨਾਲ ਜੁਲਸਾਂ ਉਸ ਪਹਾੜੀ ਪਰ ਇੱਕ ਵਾਰ ਫਿਰ ਇਸ ਕੀ ਚੜਾਸਾਂ ਮੈਂ ਤੁਹਾਨੂੰ ਸਿੱਖਿਆ ਆਉਣਾ ਆ ਸੋ ਚੱਲਦੇ ਹਾਂ ਫਟਾਫਟ ਅੱਛਣ ਦਿਓ ਇਸ ਕੀ ਅੱਛਣ ਦਿਓ ਅੱਛਣ ਦਿਓ ਇਹ ਬੜਾ ਖੁਸ਼ੀ ਤਾਂ ਲਗਾ ਸੀ ਇੱਥੇ ਅਸੀਂ ਤਾਂ ਮੈਂ ਅਸੀਂ ਬਾਸਾਂ ਇੱਕ ਮਿੰਟ ਕਿਸ ਤਰ੍ਹਾਂ ਕਰੀ ਨਾ ਆਉਣਾ ਹਾਂਜੀ ਉਸਮਾਨ ਸਾਹਿਬ ਬਹਿ ਗਏ ਹੋ ਚਲੀਏ ਹੁਣ ਜਨਾਬ ਉਸਮਾਨ ਸਾਹਿਬ ਸੰਡਲ ਬਾਜ਼ਾਰ ਬਾਜ਼ਾਰ ਤਾਂ ਖਤਮ ਹੋਈ ਗਿਆ ਲੇਕਿਨ ਸਾਡੇ ਬੰਦੇ ਜੇ ਕੋਣ ਲੱਭੇ ਉਸਮਾਨ ਸਾਹਿਬ ਆਥਾ ਕਰਤੇ ਉਸਨ ਜੀ ਕੁਥੇ ਇਹ ਗਿਆ ਇਹ ਵੀ ਦਿਖਾਓ ਕਰਦੇ ਨੇ ਉਹ ਤਾਂ ਕਿਨੋ ਕੁਥੇ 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 ਸਰਕਾਰ ਕਹਿੰਦੇ ਸੀ ਕੁਥੇ ਨਮੀ ਕੋਣ ਦਿਸੇ ਕੁਥੇ ਕਹਿੰਦੇ ਸੀ ਕੁਥੇ ਨਾ
बारी खोलो जी माड़ी दूर फिटे करो वाकई त्रुटी गई ना जी क्या करा अच्छा चलिए फिर फाइनली सारी जिंदगी बंद नहीं दिता क्या ख्याल है चलो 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 उन्हें गुस्सा भावे करना हूँ जो मर्जी करा ना मैं तो जोलसा मैं वादा किया इसकी थोड़ा जोलसा लगा इसकी जोलसा बाकी है कि गड़ी खिलाई उड़ी है अगला सफर मोटरसाइकिल पर शुरू करना पे सी क्योंकि उतना मोटरसाइकिल ही जाना है गड़ी नहीं जानी तो चलो चलिए ढेरी कासम की तरफ थोड़ा सफर जारी है सारी है मोटरसाइकिल पर माशाल्लाह शुक्र है धुप है जो धुप ना होने का रोला सी उस्मान साहब आया डरने लगे हुए उस्मान साहब डर नहीं लगना डरना मोटरसाइकिल चाहिए बाकी है कि खूबसूरत खूबसूरत नजारे इंजॉय करने कर रहे हैं जुलने हैं जनाब ढेरी कासम लेकिन बड़ा पैसा लगा आने बड़ा पैसा लगा जी सारे ओवरऑल उस्मान साहब 50 लाख रुपया लाई उड़ा बल्कि मोटरसाइकिल त्रुटियां मोटरसाइकिल चढ़ी गया ना तो मैं तो सुत्या लगे जिसे क्या क्या बिस्मिल्लाह रहमान रहीम थोड़ी रेस रखो जी असा बंद नहीं होना जी गारंटी है जे? मोटे बंद नुकसान होना है सारे लेना बेची मैं आना मोटरसाइकिल खिलाई उड़े सुखे कैसे जुले जी मोटरसाइकिल जनाब मैं पानी आता पता
ਮੋਟਰਸਾਈਕਲ ਜਿਹੜੀ ਜਾਣਾ ਇਸ ਮੋਟਰ ਵਿੱਚ ਜਦੋਂ ਸਾਰੇ ਖੱਲਾ ਪੀ ਗਿਆ ਸਾਕਾ ਸਾਹਿਬ ਆ ਰਹੇ ਜਾਂਦੇ ਜੀ ਜਾਂਦੇ ਸਾਕਾ ਸਾਹਿਬ ਆਦਰ ਟੁਰੋ ਆਜੋ ਅਸਾਂ ਜੁਲੇ ਪਿਆ ਜੀ ਬੈਠ ਕੇ ਸਾਹਿਬ ਬੈਠ ਜੀ ਕਸ ਹੋਇਆ ਸਾਹਿਬ ਬੈਠ ਕੇ ਵੇਟ ਕੀ ਕਰਦੇ ਪਰ ਜੁਸਾ ਨਾ ਨਾ ਸੋ ਹੀ ਚੋ ਚੱਲ ਕਿਆ ਸਾਹਿਬ ਅਚਲ ਜੁਲਾ ਵੇਟ ਕਰਸਾ ਜੰਗਲਾ ਚੱਲ ਚਲਾ ਜਾ ਸ਼ਾਬਾਸ਼ ਅੱਛਾ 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 ਬਹੁ ਬੇਲੀਆਂ ਖਾਦੀਆਂ ਤੂੰ ਮਿਲਦੇ ਆ ਬ੍ਰੇਕ ਕੇ ਬਾਅਦ ਚੱਲ ਚੱਲ ਬਹੁ ਬੇਲੀਆਂ ਖਾਦੀਆਂ ਚੱਲ ਸ਼ਾਬਾਸ਼ ਇਹਨੇ ਚੱਲ ਹੋਣੀ ਉਹ ਬਾਸ ਆ ਦਖਲੇ ਨਾ ਚੱਲ ਲੈ ਨਾ ਉਹ ਅਛ ਨਾ ਇਹਰਾ ਉਸਮਾਨ ਦੋ ਮੋਰ ਹਾਲੀ ਅਛ ਨਾ ਇਹਰਾ ਕੀ ਹਾਲਾ ਕੀ ਮਸਲਾ ਮੈਂ ਵੇਟ ਕਰਦਾ ਸੋਈ ਛੋੜਾ ਇਹ ਨਿਕਲਣ ਜਿਹੜਾ ਹੋਣਾ ਇਹ ਖਾਲੀ ਦੁਨੀਆ ਪਰ ਜਿਹੜਾ ਰਿਜ਼ਕ ਸਮਾਣੇ ਵਾਸਤੇ ਆਇਆ ਵਾ ਔਰ ਇਸਨਾ ਕੋਈ ਕੰਮ ਕਾਜ ਨਹੀਂ ਚਲੋ ਛੋੜੀ ਜੁਲਨੇ ਜੰਗਲੇ ਛੋੜੀ ਜੁਲਨੇ ਮਤਾ ਸ਼ੇਰ ਹੀ ਖਾਈ ਗਿਨੇ ਕਹਣਾ ਤਾਂ ਬਰਾ ਉਸਮਾਨ ਸਾਹਿਬ ਕੋਣੀ ਆਏ ਤੇ ਬਾਕੀ ਮਾਸ਼ਾਅੱਲਾ ਇੱਕ ਦੋ ਤੇ ਤਰੇ ਤੇ ਮੈਂ ਚਾਰ ਚਾਰ ਬੰਦੇ ਸਾਈ ਗਿਆ ਹੁਣ ਰੋਡ ਥੋੜੀ ਜਿਹੀ ਪਿਆਦਾ ਲੈ ਚੜਨੇ ਆ ਜੁਲਨੇ ਆ ਪਰ ਫਾਤੇ ਲਾਣੇ ਆ ਤੇ ਉਸ ਤੋਂ ਬਾਅਦ ਨਿਕਲਨੇ ਆ ਵਾਪਸ ਨਹੀਂ ਨਹੀਂ ਜਨਾਬ ਮੈਂ ਆਈ ਸ਼ਹਿਰ ਨਹੀਂ ਆਏ ਤੁਕੀ ਫਾਤੇ ਲਾਣ ਕਿਨੇ ਗਿਆ ਮੈਂ ਸਰ ਕੱਲ ਗਿਆ ਮੋਟਿਆ ਲਾਸ਼ੇ ਮੈਂ ਕੱਲ ਗਿਆ ਸਰ ਜ਼ਿੰਦਾ ਲਾਸ਼ ਕੱਲ ਮੈਂ ਗਿਆ ਸਰ ਮੈਂ ਆਣਾ ਲਾਸ਼ ਹੈ ਲਾਸ਼ ਕੱਲ ਮੈਂ ਗਿਆ ਸਰ ਸਾਰੇ ਦੁਆਰੇ ਉਠਾ ਉਠ ਵੈਣਾ ਮਾੜਾ ਮਨ ਵਜ਼ਨ ਚ ਆਓ ਫਿਰ ਜੁਲਣੀ ਤੇ ਸਵਾਹ ਵੀ ਲੱਭਣ ਕਰਕੇ ਗਨਾਦਰੀ ਸੋਣਾ ਹਾਂ ਮਜ਼ਾਕ ਤੋਂ ਇਲਾਵਾ ਗੱਲ ਹੈ ਇਹ ਉਠਾ ਮਾੜਾ ਉਠ ਵੈਣਾ ਮਨ ਵਜ਼ਨ ਚ ਹੈ ਉਸ ਇਲਾਵਾ ਕੋਈ ਨਹੀਂ ਦੋਸਤ ਤੂੰ ਸ਼ਰਮ ਨਹੀਂ ਬਸ ਅੱਲਾ ਚਲ ਬੋ ਬਸ ਬਸ ਚਲੋ ਹੋਈ ਪਾਣੀ ਮੁਕਾਈ ਉੜੇ ਛੋਨਾ ਹੈ ਚਲੋ ਬਾਕੀ ਹੈ ਕਿ ਫਾਤਿਆ ਲਾਈ ਹੈ ਤਾਂ ਹੁਣ ਨਿਕਲੇ ਆ ਅਗਿਆਦਾਰ ਚਲੋ ਜੀ ਬਾਬੇ ਆਰਾਮ ਸਕੂਨ ਨਾਲ ਬਸ ਠੀਕ ਹੈ ਇਹਨਾਂ ਬੰਦਿਆਂ ਕੀ ਕੋਈ ਇਤਰਾਜ਼ ਨਹੀਂ ਹੋਣ ਲੱਗਾ ਇਹਨਾਂ ਨੇ ਜ਼ਿੰਮੇਵਾਰੀ ਮਾੜੀ ਹੈ ਨੇਕੀ ਨੇ ਕਮੇ ਕਿਆ ਇਤਰਾਜ਼ ਉਸਮਾਨ ਸਾਹਿਬ ਠੀਕ ਹੋਈ ਗਿਆ ਜੋ ਕਰਸੀ ਉਸਮਾਨ ਕਰਸੀ ਅਸਾਂ ਕਿਆ ਕਰਨਾ ਇੱਥੇ ਬਹਰਾਲ ਚਲੋ ਸ਼ੁਰੂ ਕਰਨੇ ਪਹਿਲੇ ਬੇਟਾ ਤਾਂ ਬਰੋ ਕਾਫੀ ਦੇਰ ਗੱਪਸ਼ਪ ਮਾਰੀ ਹੈ ਤਾਂ ਹੁਣ ਅੱਲਾ ਨਾ ਵਾਸਤੇ ਕੀ ਇਹਨਾਂ ਗਰੀਬਾਂ ਦਾ ਮੋਟਰਸਾਈਕਲ ਤਬਾਹ ਕਰਨਾ ਪਿਆ ਨਹੀਂ ਚਾਹੀਦਾ ਫਿਰ ਕੀ ਦਿੱਤਾ ਇਸ ਕੀ ਬੜੀ ਮਿਹਰਬਾਨੀ ਭਾਪੇ ਨੀ ਬੜਾ ਸ਼ੁਕਰੀਆ ਇਨਸ਼ਾਅੱਲਾ ਮੁਲਾਕਾਤ ਹਮੇਸ਼ਾ ਜੀ ਮਿਹਰਬਾਨੀ ਥੈਂਕ ਯੂ ਸੋ ਮਚ ਬਹੁਤ ਸ਼ੁਕਰੀਆ ਠੀਕ ਹੈ ਭਾਪੇ ਅੱਲਾ ਥੈਂਕ ਯੂ ਸੋ ਮਚ ਮੁਲਾਕਾਤ ਮੁਲਾਕਾਤ ਹੋਸੀ ਇਨਸ਼ਾਅੱਲਾ ਸਾਰਿਆਂ ਦੋਸਤਾਂ ਨਾਲ ਮਾੜੇ ਵਾਸਤੇ ਖੁਸ਼ੀ ਦੁਆ ਕਰਿਆ ਮੇਰੇ ਹਾਲ ਮੇਰੀ ਪਹੁੰਚੀ ਜਾ ਉਸਮਾਨ ਸਾਹਿਬ ਵੀ ਪਹਿਨ ਦਿਆ ਇਹ ਖਲੋ ਖਲੋ ਮੈਂ ਦੇ ਬਿਸਮਿਲਲਾਹ ਚਲੋ ਜਾਣ ਦਿਓ ਪਹਿਲਾ ਦੁਆ ਕਰੋ ਬੜੀ ਮਤਲਬ ਇਤਨਾ ਲੰਬਾ ਚੌੜਾ ਕੰਮ ਵੀ ਨਹੀਂ ਤੇ ਇਤਨਾ ਛੋਟਾ ਵੀ ਨਹੀਂ ਲੇਕਿਨ ਸੀਨ ਹੈ ਜਨਾਬ ਕਿ ਮਸੇ ਮੈਂ ਟਾਈਮ ਚੈੱਕ ਕੀਤਾ ਇਹ ਵਲੋਗ ਕਾਫੀ ਲੈਂਥੀ ਹੋਈ ਗਿਆ ਤੇ ਮੈਨੂੰ ਪਤਾ ਆ ਕਿ ਇੱਥੋਂ ਸਾਰੇ ਭੈਣਾਂ ਅਤੇ ਭਰਾ ਆਪਣੀ ਬਿਜ਼ੀ ਜ਼ਿੰਦਗੀ ਵਿੱਚੋਂ ਕੁਝ ਟਾਈਮ ਕੱਢੀ ਅਤੇ ਮੇਰੀ ਤੱਕਣੇ ਰਹਿੰਦੇ ਹੋ ਰੈਗੂਲਰਲੀ ਲੇਕਿਨ ਇਸਨੇ ਬਿਲਕੁਲ ਮਤਲਬ ਨਹੀਂ ਕਿ ਮੈਂ ਨਾਜਾਇਜ਼ ਫਾਇਦਾ ਉਠਾ ਤੋਂ ਟਾਈਮ ਨਾ ਸੋ ਇਸ ਵਜ੍ਹਾ ਉਸ ਵਲੋਗ ਹੀ ਕਰਨਾ ਇੱਥੇ ਐਂਡ ਅਜੇ ਅੱਗੇ ਬਹੁਤ ਕੁਝ ਕਰਨ ਵਾਲਾ ਲੇਕਿਨ ਅਸੀਂ ਕੁਝ ਤਾਂ ਵਲੋਗ ਹੀ ਦੱਸਾਂ ਨੈਕਸਟ ਵਲੋਗ ਹੀ ਇਨਸ਼ਾਅੱਲਾ ਉਹ ਨੈਕਸਟ ਵਲੋਗ ਬਣਾਈ ਗਿੰਨੇ ਆ ਤਾਂ ਉਹ ਚਲੋ ਦੱਸ ਜੋੜ ਸਕਾਂ ਕਿਉਂਕਿ ਅੱਜ ਨਾ ਜਿਹੜੀ ਸਾਡੀ ਐਕਟੀਵਿਟੀ ਹੈ ਓਬਵੀਅਸਲੀ ਦਿਨ ਦਾ ਟਾਈਮ ਹੈ ਤਾਂ ਬੜਾ ਲੰਬਾ ਚੌੜਾ ਟਾਈਮ ਹੈ ਕਿਉਂਕਿ ਅੱਜ ਇੱਥੇ ਬੜਾ ਸ਼ੁਕਰ ਮੇਲਾ ਲੱਗ ਗਿਆ ਸੋ ਉਮੀਦ ਕਰਨੇ ਅੱਜ ਦੀ ਵੀਡੀਓ ਸੇ ਪਸੰਦ ਆਈ ਹੋਸੀ ਇਸੇ ਦੁਆਰੇ ਨਾਲ ਖਤਮ ਕਰਨੇ ਅੱਲਾ ਤਾਲਾ ਤੁਸੀਂ ਸਲਾਮਤ ਰੱਖਿਆ ਖੁਸ਼ ਰਹੋ ਆਬਾਦ ਰਹੋ ਹਸਨੇ ਰਹੋ ਵਸਨੇ ਰਹੋ ਤਾਂ ਅਸਾਂ ਤੱਕਣੇ ਰਹੋ ਤਾਂ ਜਿੱਥੇ ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋ ਲਾਜ਼ਮ ਸਬਸਕ੍ਰਾਈਬ ਕਰਿਓ ਕੱਲ੍ਹ ਵਲਾਗ ਮਿਸ ਨਾ ਕਰੇ ਅਸਲ ਥੇਟਰ ਕੱਲ੍ਹ ਵਲਾਗ ਹੀ ਜੋ ਸੀ ਸੋ ਬਹੁਤ ਜਲਦੀ ਮੁਲਾਕਾਤ ਹੋਣੀ ਹੈ ਤਬ ਤੱਕ ਅਸਾਂ ਫੀ ਮੰਨ